ਟੌਟਸ ਐਂਡ ਮੌਮਸ ਪੰਜਾਬ ਵਿੱਚ ਆਪ ਦਾ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਹਲਦੀ ਵਾਲਾ ਦੁੱਧ ਕਿਵੇਂ ਤਿਆਰ ਕੀਤਾ ਜਾਂਦਾ ਹੈ। ਹੁਣ ਤੇ ਤੁਸੀਂ ਸਾਰਿਆਂ ਨੂੰ ਪਤਾ ਹੋਣਾ ਹੈ ਕਿਉਂਕਿ ਘਰੇਲੂ ਨੁਸਖਾ ਹੈ ਜੋ ਆਮ ਹੀ ਘਰਾਂ ਵਿੱਚ ਖਾਂਸੀ ਜ਼ੁਕਾਮ ਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ ਹੈ। ਇਹ ਦੁੱਧ ਤੁਸੀਂ ਆਪਣੇ 1 ਸਾਲ ਤੋਂ ਵੱਡੇ ਬੱਚਿਆਂ ਨੂੰ ਦੇ ਸਕਦੇ ਹੋ ਕਿਉਂਕਿ 1 ਸਾਲ ਤੋਂ ਛੋਟੇ ਬੱਚਿਆਂ ਨੂੰ ਮੈਂ ਰეკਮੈਂਡ ਨਹੀਂ ਕਰ ਸਕਦੀ। ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਹਲਦੀ ਵਿੱਚ ਕਰਕਿਊਮਿਨ ਨਾਂ ਦਾ ਇੱਕ ਪਦਾਰਥ ਹੁੰਦਾ ਹੈ ਜਿਹੜਾ ਕਿ ਹਲਦੀ ਨੂੰ ਬਹੁਤ ਖਾਸ ਬਣਾ ਦਿੰਦਾ ਹੈ ਕਿਉਂਕਿ ਇਸ ਵਿੱਚ ਬਹੁਤ ਸਾਰੇ ਚਿਕਿਤਸਕ ਗੁਣ ਮੌਜੂਦ ਹੁੰਦੇ ਹਨ। ਇਸ ਨੂੰ ਦਿਨ ਵਿੱਚ 2 ਵਾਰੀ ਇੱਕ ਨਾਸ਼ਤੇ ਤੋਂ ਬਾਅਦ ਤੇ ਰਾਤੀ ਸੌਣ ਤੋਂ ਪਹਿਲਾਂ ਤੁਸੀਂ ਲੈ ਸਕਦੇ ਹੋ ਜੇਕਰ ਤੁਹਾਨੂੰ ਖੰਘ ਤੇ ਜ਼ੁਕਾਮ ਹੈ। ਵੱਡੇ ਵੀ ਇਸ ਨੂੰ ਲੈ ਸਕਦੇ ਹਨ ਤੇ ਚੀਨੀ ਦੀ ਥਾਂ ਆਰਗੈਨਿਕ ਗੁੜ ਪਾ ਸਕਦੇ ਨੇ। ਚਲੋ ਆਓ ਹੁਣ ਵੇਖੀਏ ਕਿ ਇਹ ਗੁਣਕਾਰੀ ਦੁੱਧ ਕਿਵੇਂ ਬਣਾਇਆ ਜਾ ਸਕਦਾ ਹੈ। ਹਲਦੀ ਵਾਲਾ ਦੁੱਧ ਬਣਾਉਣ ਵਾਸਤੇ ਤੁਹਾਨੂੰ ਚਾਹੀਦਾ ਹੈ ਦੁੱਧ 1 ਕੱਪ, ਹਲਦੀ ਅੱਧਾ ਚਾਹ ਦਾ ਚਮਚ, ਕਾਲੀ ਮਿਰਚ 2 ਲੈ ਲਓ, ਤੁਸੀਂ ਇਹਨੂੰ ਕੁੱਟ ਲਓ। ਚੀਨੀ ਸਾਨੂੰ ਚਾਹੀਦੀ ਹੈ 3 ਟੇਬਲ ਸਪੂਨ। ਹੁਣ ਅਸੀਂ ਇੱਕ ਪੈਨ ਲੈ ਲੈਣਾ ਹੈ ਤੇ ਉਹਦੇ ਵਿੱਚ ਤੁਸੀਂ 1 ਕੱਪ ਦੁੱਧ ਦਾ ਪਾ ਦੇਣਾ ਹੈ। ਹੁਣ ਇਹਦੇ ਵਿੱਚ ਹਲਦੀ ਪਾ ਦਿਓ। ਹਲਦੀ ਬਹੁਤ ਹੀ ਮੁਫੀਦ ਹੁੰਦੀ ਹੈ। ਇਹ ਸਾਨੂੰ ਇੱਕਦਮ ਆਰਾਮ ਦਿੰਦੀ ਹੈ, ਛਾਤੀ ਪੀੜ 'ਚ ਰਾਹਤ ਦਿੰਦੀ ਹੈ ਤੇ ਖੂਨ ਨੂੰ ਵੀ ਸਾਫ਼ ਕਰਦੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਾਲੀ ਮਿਰਚ ਕੁੱਟ ਕੇ ਪਾ ਦੇਵਾਂਗੇ। ਕਾਲੀ ਮਿਰਚ ਵੀ ਬੜੀ ਹੀ ਮੁਫੀਦ ਹੁੰਦੀ ਹੈ ਸਾਡੇ ਵਾਸਤੇ। ਇਹ ਰੋਗਾਣੂ ਨਾਸ਼ਕ ਹੁੰਦੀ ਹੈ ਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੇ ਇਨਫੈਕਸ਼ਨ ਨੂੰ ਰੋਕਦੀ ਹੈ। ਇਹ ਸਾਰੀਆਂ ਖੂਬੀਆਂ ਇਸ ਨੂੰ ਖੰਘ ਤੇ ਜ਼ੁਕਾਮ ਤੋਂ ਲੜਨ ਵਿੱਚ ਮਦਦ ਕਰਦੀਆਂ ਹਨ। ਹੁਣ ਅਸੀਂ ਚੀਨੀ ਪਾ ਲੈਣੀ ਹੈ, ਆਪਣੇ ਸਵਾਦ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਹਲਦੀ ਜਿਹੜੀ ਹੁੰਦੀ ਹੈ ਇਹਦੇ ਵਿੱਚ ਇੱਕ ਪਦਾਰਥ ਹੁੰਦਾ ਹੈ ਜਿਹਨੂੰ ਅਸੀਂ ਕਰਕਿਊਮਿਨ ਕਹਿੰਦੇ ਹਾਂ। ਕਰਕਿਊਮਿਨ ਜਿਹੜਾ ਹੈ ਉਹ ਜਦੋਂ ਵੀ ਦੁੱਧ ਵਿੱਚ ਪਾਉਂਦੇ ਆ ਤਾਂ ਇਹ ਸਾਡੇ ਸਰੀਰ ਵਿੱਚ ਛੇਤੀ ਨਾਲ ਜਜ਼ਬ ਹੋ ਜਾਂਦਾ ਹੈ, ਜਦਕਿ ਪਾਣੀ ਵਿੱਚ ਇਹ ਛੇਤੀ ਜਜ਼ਬ ਨਹੀਂ ਹੁੰਦਾ। ਇਸ ਲਈ ਹਲਦੀ ਨੂੰ ਹਮੇਸ਼ਾ ਤੁਸੀਂ ਦੁੱਧ ਵਿੱਚ ਪਾ ਕੇ ਲਓ। ਹੁਣ ਇਹਨੂੰ ਅਸੀਂ ਉਬਾਲ ਲੈਣਾ ਹੈ ਤੇ ਇਹਨੂੰ ਹੁਣ ਛਾਣ ਲਿਓ। ਛੰਨੀ ਵਿੱਚ ਤੁਹਾਡੇ ਸਾਰੇ ਜਿਹੜੇ ਬਚੀ ਹੋਈ ਕਾਲੀ ਮਿਰਚਾਂ ਵਗੈਰਾ ਮੋٹے-ਮੋٹے ਪਦਾਰਥ ਆ ਜਾਣਗੇ। ਇਹ ਸਾਡਾ ਹਲਦੀ ਵਾਲਾ ਦੁੱਧ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਗਰਮ ਪੀਓ, ਭਾਵੇਂ ਕੋਸਾ ਕਰਕੇ ਪੀਓ, ਇਹ ਤੁਹਾਡੀ ਮਰਜ਼ੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਜਿਹੜਾ ਅਸੀਂ ਬਣਾਇਆ ਹਲਦੀ ਵਾਲਾ ਦੁੱਧ ਰੈਸਿਪੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਪਲੀਜ਼ ਆਪਣੀ ਰਾਏ ਥੱਲੇ ਕਮੈਂਟ ਬਾਕਸ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਇਸ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ www.totsandmoms.com ਤੇ ਜਾ ਕੇ ਵੇਖ ਸਕਦੇ ਹੋ। ਸਾਡੀ ਇੱਕ ਆਰਗੈਨਿਕ ਸ਼ਾਪ ਵੀ ਹੈ ਜਿਸ ਦੇ ਵਿੱਚ ਛੋਟੇ ਤੇ ਵੱਡੇ ਬੱਚਿਆਂ ਵਾਸਤੇ, ਮਾਵਾਂ ਵਾਸਤੇ ਖਾਣ ਪੀਣ ਦਾ ਆਰਗੈਨਿਕ ਸਮਾਨ ਮਿਲਦਾ ਹੈ। ਤੁਸੀਂ shop.totsandmoms.com ਤੇ ਜਾ ਕੇ ਵੀ ਇਹ ਸਾਰਾ ਸਮਾਨ ਖਰੀਦ ਸਕਦੇ ਹੋ। ਚਲੋ ਫੇਰ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਕੇ ਲਈ ਅਲਵਿਦਾ, ਬਾਏ ਬਾਏ।